ਲੱਗੀ ਹੈ ਅਰੇ ਬੂਈਆਂ ਦੇਖ ਕੇ ਫਿਰ ਕੱਢੀ ਸੀ ਉਹ ਕੀ ਹੁੰਦਾ ਕਿ ਬੁਈਆ ਕੀ ਹੁੰਦਾ ਬੂਈਆਂ ਜਿਹੜੀਆਂ ਖੜੀਆਂ ਵਿੱਚ ਅੱਛਾ ਲੋਕ ਫਿਰ ਜਾਂਦੇ ਆ ਬਸ ਆਉਣ ਲਈ ਆ ਗਏ ਦੁਆਰਾ ਉਹ ਕਿੰਨਾ ਪਾਪਾ ਇਹਦੇ ਵਿੱਚੋਂ ਨਹੀਂ ਜਾਵਾਂਗੇ ਬਸ ਆਪਾਂ ਹੱਲੀ ਦੇ ਵਿੱਚੋਂ ਨਹੀਂ ਜਾਵਾਂਗੇ ਵਿੱਚੋਂ ਹੀ ਰਾਹ ਹੈ ਮਤਲਬ ਇੱਥੇ ਤਾਰ ਹੋ ਗਈ ਹਾਂ ਹੈਗੀ ਆ ਮੋਟਰਸਾਈਕਲ ਤੇ ਆਣੇ ਆ ਨਾ ਸਾਰੀ ਥਾਂ ਖੜਵਾ ਖੜਵਾ ਕਈਆਂ ਦੇ ਕਰੰਟ ਵੀ ਹੁੰਦੇ ਮੇਰੀ ਗੱਲ ਸੁਣੋ ਹੈ ਕਿਉਂ ਫਿਰ ਉਹਨਾਂ ਨੂੰ ਪਤਾ ਹੁੰਦਾ ਪਾਪਾ ਵੀ ਤੇ ਅਗਲੇ ਪਾਸੋਂ ਆ ਜਾਂਦੇ ਨਾ ਦੇਖੋ ਕਿੰਨਾ ਹੋਇਆ ਸੀ ਸਾਰੇ ਰੰਟ ਜਾਂਦਾ ਤੇ ਕਿ ਪੂਰਾ ਟੀਏ ਹੈ ਨਹੀਂ